भाई साहब बस करो, ਇਹਨਾਂ ਤੇ ਸਾਡਾ ਜਨਰੇਟਰ ਸ਼ੋ ਨਹੀਂ ਕਰਦਾ ਜਿੰਨਾ ਤੁਸੀਂ ਕਰਦੇ ਹੋ। ਕੱਲ ਤੋਂ ਉੱਠ ਜਾਓ, ਇਤਨੀ ਜ਼ੋਰ ਨਾਲ ਖਰਾਟੇ ਮਾਰਦੇ ਪਏ ਹੋ ਜਿਵੇਂ ਲੱਗਦਾ ਵੀ ਤੁਹਾਡੇ ਅੰਦਰ ਬੁਲਟ ਦਾ ਸਲੈਂਸਰ ਲੱਗਾ ਹੋਇਆ ਹੈ। ਕਦੇ ਕਦੇ ਤਾਂ ਮੰਮੀ ਇੰਨਾ ਜ਼ਹਿਰੀਲਾ ਧੂਆਂ ਵੀ ਛੱਡਦੇ ਨੇ, ਹਰ 3 ਮਹੀਨੇ ਬਾਅਦ ਪੋਲੂਸ਼ਨ ਕਰਾਉਣਾ ਪੈਂਦਾ ਹੈ। ਮੈਂ ਕਿੱਥੇ ਮਾਰਨਾ ਖਰਾਟੇ। ਹਾਂ ਉੱਥੇ ਮੇਰੇ ਕੁੱਕਰ ਦੀ ਸਿੱਟੇ ਆਵਾਜ਼ਾਂ ਮਾਰਦੇ ਵੀ ਇਹ ਦਾਲ ਬਣ ਗਈ, ਆ ਜਾ ਪਹਿਲੇ ਤੜਕਾ ਲਗਾ ਲੈ। ਖਰਾਟੇ ਮੇਰੇ ਹੱਥ 'ਚ ਨੀਂਦ ਆਏਗੀ ਤਾਂ ਆ ਜਾਂਦੇ ਨੇ ਆਪਣੇ ਆਪ। ਹਾਂ ਤੇ ਖਿਆਲ ਰੱਖੋ ਨਾ, ਜਿੱਥੇ ਬਹਿੰਦੇ ਉੱਥੇ ਸੋ ਜਾਂਦੇ ਹੋ। ਪਰਸੋਂ ਮੇਰੇ ਸੇਲੇ ਅੱਗੇ ਰਿਸ਼ਤੇ ਕਰਵਾ ਦਿੱਤੇ ਤੁਸੀਂ। ਤੂੰ ਉਹਨਾਂ ਨੂੰ ਕਹਿ ਦਿੰਦੀ ਮੇਰਾ ਪਤੀ ਨਾ ਵਾਈਬ੍ਰੇਸ਼ਨ ਮੋਡ ਤੇ ਲੱਗਿਆ ਹੋਇਆ। ਉਹ ਹੈਲੇ ਚਾਈਨੀਜ਼ ਮੋਬਾਈਲ ਅਗਰ ਫੋਨ ਨਾ ਚੱਲੇ ਤੇ ਉਹਦੀ ਬੈਟਰੀ ਨਿਕਾਲ ਕੇ ਨਾ दोबारा पाओ तो ठीक हो जाता वे। तो उठा उठा थक जाए तो तुम उठते ही नहीं हो। और क्या मम्मी, रात को पता है मेरे कमरे तक खराटों की आवाज आती है, पता है कितनी परेशानी होती है। मेरे खराटे की आवाज तेन सुनाई दे जाती है। कुछ जिस समय तेरे को पानी का गिलास मंगा वो तो सुनदा कोई नहीं तेनू। ओ बेटे अपना छड़ मेरे को पूछ, मैं राती कितनी मुश्किल नाल सोनी हां। नहीं तेनू ज्यादा परेशानी ना, मैं बाहर सोफे ते सो जाया करांगा। ए देख मैं कुछ बोलना ना ब्लैकमेल करना शुरू कर देंदे ने। मैं ये जो इतने टाइम तो सह रही है जा